अटल धन धन साहिब श्री गुरु ग्रंथ साहिब जी महाराज तिना दी पवित्र पावन जोत गोद विच जुड़ बैठे हो। आओ सारे अपनी अपनी हाजरी लगवाओ, रसना नूं करियो पवित्र। जितने शरीर बैठे ने, चाहे अगे चाहे पिछे, कोई भी रसना अपनी हाजरी लवाण तो वांझी ना रह जाए। गज के आखो जी वाहिगुरु जी का खालसा वाहिगुरु जी की फतेह। श्री वाहे गुरु। चतुर दिशा किनो बल अपना, सिर ऊपर कर धारियो, सिर ऊपर कर धारियो। कृपा कटाक्ष अवलोकन कीनो, दास का दुख बिदारियो, दास का दारियो। हर जन राखे गुर गोबिंद, कंठ लाए अवगुण सब मिटे, दयाल पुरख बख्शंद। जो मंगे ठाकुर अपने ते, सोई देवे नानक दास मुख ते जो बो। जन्म मरण रोग सब निवारे, जन्म मरण रोग सब निवारे, जन्म मरण रोग सब निवारे, जन्म मरण रोग सब निवारे। प्रभ देवन हारे, हत्ती दित्ती प्रभ देवन हारे, जन्म मरण रोग सब निवारे,
जन्म मरण रोग सब निवारे, जन्म मरण रोग सब निवारे। धन गुरु श्री हरि कृष्ण साहब जी, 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 धन गुरु श्री हरि कृष्ण साहब जी। जन्म मरण रोग सब निवारे, जन्म मरण रोग सब निवारे। नानक दास किए प्रभु अपने, हर कीर्तन रंग माण जियो। नानक दास किए प्रभु अपने, हर कीर्तन रंग माण जियो। नानक दास किए प्रभु अपने, हर कीर्तन रंग माण जियो। नानक दास किए प्रभु अपने, हर कीर्तन रंग माण जियो। हर कीर्तन रंग माण जियो, हर कीर्तन रंग हर कीर्तन रंग माण जियो। हर कीर्तन रंग माण जियो, जन्म मरण रोग सब निवारे, जन्म मरण रोग सब निवारे, जन्म मरण रोग सब निवारे, जन्म मरण रोग सब निवारे। सबे सुख भए प्रभु तुठे, गुरपुरे के चरण मन उठे। सबे सुख भए प्रभु तुठे, गुरपुरे के चरण मन उठे। सबे सुख प्रभ तुठे, गुरु पूरे के
ਅੱਜ ਸਮਾਦ ਲੱਗੀ ਦੇਵ ਅੰਤਰ ਸਹਿਜ ਸਮਾਦ ਲੱਗੀ ਦੇਵ ਅੰਤਰ ਸੋ ਰਸ ਸੋਈ ਜਾਣਾ ਜੀਉ ਸੋ ਰਸ ਸੋਈ ਜਾਣੇ ਜੀਉ ਵਾਹਿਗੁਰੂ ਵਾਹਿਗੁਰੂ ਸਦਾ ਅਲਪਤ
जन्म मरण रोग सब निवारे, जन्म मरण रोग सब निवारे। हथी दित्ती प्रभ देवन हारे, हथी दित्ती प्रभ देवन हारे, जन्म मरण रोग सब निवारे, जन्म मरण रोग सब निवारे, जन्म मरण रोग सब निवारे, जन्म मरण रोग सब निवारे। नानक दास किए प्रभ अपने, हर कीर्तन रंग मान जियो, नानक दास किए प्रभ अपने, हर कीर्तन रंग मान जियो, हर कीर्तन रंग मान जियो, हर कीर्तन रंग मान जियो, जन्म मरण रोग सब निवारे, जन्म मरण रोग सब निवारे, जन्म मरण रोग सब निवारे, अनद खसम कै पान जियो, अनद खसम कै पान जियो, जन्म मरण रोग सब निवारे, जन्म मरण रोग सब निवारे, जन्म मरण रोग सब निवारे, जन्म मरण रोग सब निवारे। हथी दित्ती प्रभ देवन हारे, हथी दित्ती प्रभ देवन हारे, जन्म मरण रोग सब निवारे, जन्म मरण रोग सब निवारे, जन्म मरण रोग सब निवारे, जन्म मरण रोग सब निवारे। धन गुरु श्री हर कृष्ण
साहब की धन गुरु श्री हर कृष्ण साहब की धन गुरु श्री हर कृष्ण साहब की धन गुरु श्री हर कृष्ण साहब जी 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 वाह जन्म मरण रोग सब निवारे जन्म मरण रोग सब निवारे सच्चे पातशाह दी बाणी बहुत आनंदित है बाणी तवां सारी ਜਿਵੇਂ ਕਿ ਦਾਸ ਤੋਂ ਪਹਿਲਾਂ ਸਿੰਘ ਸਾਹਿਬ ਗਿਆਨੀ ਹਰਨਾਮ ਸਿੰਘ ਜੀ ਜਿਨ੍ਹਾਂ ਦੇ ਉੱਤੇ ਸਤਿਗੁਰਾਂ ਦੀ ਬੜੀ ਮਿਹਰਮਤ ਹੈ ਬੜੇ ਸੁਚੱਜੇ ਢੰਗ ਨਾਲ ਕੁਝ ਹੀ ਪਲਾਂ ਦੇ ਵਿੱਚ ਮੈਂ ਕਹਿ ਦਿਆਂ ਸੱਚੇ ਪਾਤਸ਼ਾਹ ਦੇ ਐਡੇ ਵੱਡ ਮੁੱਲੇ ਜੀਵਕ ਇਤਿਹਾਸ ਨੂੰ ਉਹਨਾਂ ਨੇ ਇੱਥੇ ਸਟੇਜ 'ਤੇ ਸੁਰਜੀਤ ਕਰ ਦਿੱਤਾ ਸਾਨੂੰ ਸਾਰਿਆਂ ਨੂੰ ਜਿਵਾ ਦਿੱਤਾ ਸਾਨੂੰ ਸਾਡੇ ਅਹਿਸਾਸ ਵਿੱਚ ਉਹਨਾਂ ਯਾਦਾਂ ਨੂੰ ਫਿਰ ਸੁਰਜੀਤ ਕਰ ਦਿੱਤਾ ਕੇਵਲ ਗੱਲ ਜਿਹੜੀ ਹੈ ਮੈਨੂੰ ਕਈ ਵਾਰੀ ਇੱਦਾਂ ਜਾਪਦਾ ਹੁੰਦਾ ਸਰੀਰਕ ਰੋਗਾਂ ਤੱਕ ਸੀਮਤ ਨਹੀਂ ਹੈ ਧੰਨ ਗੁਰੂ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਸਾਡੀ ਇੱਕ ਅੰਦਰ ਸੋਚ ਹੀ ਬਣ ਗਈ ਜਿਵੇਂ ਬਈ ਬਸ ਇਹ ਸੰਸਾਰਿਕ ਦੁੱਖਾਂ ਦੀ ਗੱਲ ਹੈ ਬਈ ਇੱਥੇ ਅਸੀਂ ਜਾਵਾਂਗੇ ਅਤੇ ਸਾਡੇ ਇਹ ਬਸ ਕਸ਼ਟ ਕੱਟੇ ਜਾਣਗੇ ਅਸਲ ਦੇ ਵਿੱਚ ਕਈ ਵਾਰੀ ਇੱਦਾਂ ਜਾਪਦਾ ਕਿ ਜਿਹੜੇ ਅਸਲ ਦੁੱਖ ਨੇ ਉਹਨਾਂ ਦਾ ਅਜੇ ਸਾਨੂੰ ਅਹਿਸਾਸ ਨਹੀਂ ਹੋ ਰਿਹਾ ਆਹ ਜਿਹੜੀ ਗੱਲ ਹੈ ਨਾ ਜਨਮ ਮਰਨ ਦਾ ਜਿਹੜਾ ਦੁੱਖ ਸਭ ਤੋਂ ਵੱਡਾ ਜੇ ਕਦੇ ਕਦੇ ਇੱਦਾਂ ਲੱਗਦਾ ਹੈ ਜਦੋਂ ਆਪਾਂ ਨਾਮ ਜਪਦੇ ਹੁੰਦੇ ਹਾਂ ਨਾ ਮੈਂ ਬੜੀ ਸਿੱਧੀ ਸਿੱਧੀ ਜੀ ਗੱਲ ਕਰਾਂਗਾ ਆਪ ਜੀ ਨਾਲ ਕੋਈ ਮੈਂ ਕਥਾਵਾਚਕ ਜਾਂ ਪ੍ਰਚਾਰਕ ਨਹੀਂ ਹਾਂ ਪਰ ਜਿੰਨੀ ਕੁ ਸੂਝ ਮੇਰੇ ਸਤਿਗੁਰਾਂ ਨੇ ਅੰਦਰ ਨੂੰ ਦਿੱਤੀ ਉਹਦੇ ਮੁਤਾਬਕ ਆਪ ਜੀ ਨਾਲ ਸਾਂਝ ਪਾਉਣ ਲੱਗੇ ਕਦੇ ਕਦੇ ਇੱਦਾਂ ਜਾਪਦਾ ਆਪਾਂ ਜਦੋਂ ਨਾਮ ਜਪਦੇ ਹਾਂ ਸਿਮਰਨ 'ਚ ਜੁੜਦੇ ਹਾਂ ਅੰਮ੍ਰਿਤ ਵੇਲਾ ਸੰਭਾਲਦੇ ਹਾਂ ਨਾ ਕਦੇ ਕਦੇ ਇੱਦਾਂ ਦੀ ਅਵਸਥਾ ਆ ਜਾਂਦੀ ਹੈ ਇੱਦਾਂ ਲੱਗਦਾ ਬਸ ਹੁਣ ਅਗਲੇ ਪਾਲ ਹੀ ਐਂ ਲੱਗਦਾ ਜਿਵੇਂ ਗੁਰੂ ਨੇ ਜੱਫੀ 'ਚ ਲੈ ਲੈਣਾ ਬਸ ਬਣ ਗਈ ਗੱਲ ਪਰ ਫਿਰ ਕਦੇ ਕਦੇ ਕੁਝ ਹੀ ਸਮੇਂ ਬਾਅਦ ਇੱਦਾਂ ਦਾ ਵੀ ਆ ਜਾਂਦਾ ਸਮਾਂ ਵੀ ਇੱਦਾਂ ਲੱਗਦਾ ਜਿਵੇਂ ਬਸ ਗਰਕ ਹੀ ਹੋ ਗਿਆ ਵਾ ਆਹ ਕੀ ਹੋ ਗਿਆ ਸੱਚੇ ਪਾਤਸ਼ਾਹ ਬਾਣੀ 'ਚ ਇਹਨੂੰ ਕਹਿੰਦੇ ਨੇ ਕਬਹੂੰ ਜੀੜਾ ਉਹ ਵਿਚੜਦਾ ਕਬੂ ਜਾਏ ਪਿਆਲੇ ਇਹੀ ਜਨਮ ਮਰਨ ਹੈ ਕਦੇ ਅਸੀਂ ਵਿਕਾਰਾਂ ਦੀ ਮੌਤ ਮਰ ਜਾਂਦੇ ਹਾਂ ਕਦੇ ਅਸੀਂ ਬਾਣੀ ਦੁਆਰਾ ਅੰਦਰ ਨੂੰ ਫਿਰ ਜਵਾ ਲੈਂਦੇ ਹਾਂ ਇਹ ਕਸ਼ਮਕਸ਼ ਜਿਹੜੀ ਹੈ ਗੁਰਮੁਖ ਦੀ ਚਲਦੀ ਰਹਿੰਦੀ ਹੈ ਕਦਮ ਦਾ ਕਦਮ ਚਲਦੀ ਰਹਿੰਦੀ ਹੈ ਜੀਵਨ ਯਾਤਰਾ ਦੇ ਦੌਰਾਨ
ਕਿਉਂਕਿ ਜਿਹੜੇ ਤੇ ਜਗਿਆਸੂ ਨੇ, ਜਿਹੜੇ ਅਧਿਆਤਮਿਕ ਤਲ ਦੇ ਉੱਤੇ ਜਿਉਂਦੇ ਨੇ, ਗੁਰੂ ਨਾਲ ਜੁੜੇ ਨੇ, ਮੇਰੇ ਸਾਹਮਣੇ ਗੁਰਮੁਖ ਪਿਆਰੀ ਰੂਪ ਬੈਠੀ, ਮੈਨੇ ਤੇ ਮੇਰੀ ਇੰਨੀ ਔਕਾਤ ਵੀ ਨਹੀਂ ਮੈਂ ਇਹਨਾਂ ਸਾਹਮਣੇ ਬੋਲ ਸਕਦਾ, ਪਰ ਮੇਰੇ ਅੰਦਰੋਂ ਜਿਵੇਂ ਗੁਰੂ ਨੇ ਇਸ ਸ਼ਬਦ ਦੁਆਰਾ ਪਾਈ ਗੱਲ, ਮੈਂ ਉਹ ਤੁਹਾਡੇ ਨਾਲ ਸਾਂਝ ਪਾ ਲਈ। ਇਹ ਮੇਰੇ ਆਪਣੇ ਅਨੁਭਵ ਤੋਂ ਜੋ ਮੈਨੂੰ ਸਮਝ ਆਈ ਗੱਲ। ਸੱਚੇ ਪਾਤਸ਼ਾਹ ਕਹਿੰਦੇ ਨੇ ਜੇ ਤੂੰ ਜੁੜਿਆ ਰਹੇਗਾ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ, ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਭੰਨਾ, ਮੈਂ ਤੇਰਾ ਆਹ ਦੁੱਖ ਕੱਟ ਦਿਆਂਗਾ ਜੀਵਨ ਜਿਉਣ ਤੇ ਮਰਨ ਵਾਲਾ, ਆਹ ਸਭ ਤੋਂ ਵੱਡਾ ਦੁੱਖ ਜੇ। ਕਿਉਂ ਮੈਂ ਕਹਿ ਦਿਆਂ, ਜਦੋਂ ਜਿਉਂਦਾ ਨਾ ਬੰਦਾ ਬਾਣੀ ਰਾਹੀਂ ਜਿਉਂਦਾ, ਜਦੋਂ ਬੜਾ ਹੀ ਖੇੜਾ ਆਉਂਦਾ ਅੰਦਰ, ਬੜਾ ਹੀ ਆਨੰਦ ਆਉਂਦਾ ਅੰਦਰ, ਫਿਰ ਕਹਿੰਦਾ ਅੰਦਰੋਂ ਅੰਦਰੀ ਸੱਚੇ ਪਾਤਸ਼ਾਹ ਨੂੰ ਇਸ ਖੇੜੇ ਨੂੰ ਦੱਸਿਆ ਹੁਣ ਟੁੱਟਣ ਨਾ ਨਹੀਂ, ਬੜੀਆਂ ਅਰਦਾਸਾਂ ਕਰਦਾ ਅੰਦਰੋਂ ਅੰਦਰੀ, ਪਰ ਜਦੋਂ ਕਿਤੇ ਫਿਰ ਪਰਚਾ ਪੈਂਦਾ ਟੁੱਟ ਜਾਂਦੀ ਆ ਨਾ ਚੀਜ਼, ਫਿਰ ਉਹ ਜਿਹੜਾ ਵਿਛੋੜਾ ਨਾ ਅੰਦਰ ਬੜਾ ਹੀ ਦੁੱਖ ਦਿੰਦਾ ਜੇ ਗੁਰਮੁਖ, ਉਹ ਵਿਛੋੜਾ ਬੜਾ ਭਾਰੀ ਹੁੰਦੀ। ਉਹਨੂੰ ਮੈਂ ਇੱਥੋਂ ਇਸ ਰਸਨਾ ਨਾਲ ਕਵਾਂ, ਸ਼ਬਦਾਂ ਨਾਲ ਕਵਾਂ, ਮੈਂ ਬਿਆਨ ਹੀ ਨਹੀਂ ਕਰ ਸਕਦਾ ਉਸ ਦੁੱਖ ਦਾ, ਕਿਉਂਕਿ ਜਿਹਨੇ ਉਹ ਸੁੱਖ ਮਾਣ ਲਿਆ, ਫਿਰ ਜਦੋਂ ਉਹਨੂੰ ਇਹ ਵਿਛੋੜੇ ਦਾ ਦੁੱਖ ਆਉਂਦਾ ਨਾ, ਉਹ ਬਸ ਅਰਾਟ ਮਾਉਂਦਾ, ਅਰਾਟ ਜਿਹਨੂੰ ਕਹਿੰਦੇ ਪੰਜਾਬੀ 'ਚ, ਅਰਾਟ ਮਾਉਂਦਾ, ਮਰ ਗਿਆ ਸੀ ਅੱਛਾ ਬਚਾ ਲੈ ਦਾਤਿਆ, ਮੈਨੂੰ ਉਹੀ ਸੁੱਖ ਦੇ, ਬਸ ਉਤਰ ਲਈ ਕੱਢਦਾ ਹਰ ਵਕਤ। ਗੁਰਮੁਖੋ ਸੱਚੇ ਪਾਤਸ਼ਾਹ ਕਹਿੰਦੇ ਬਸ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਰੂਪੀ ਸ਼ਕਤੀ, ਬਾਣੀ ਰੂਪੀ ਚਾਨਣ ਦਾ ਹੱਥ ਹਮੇਸ਼ਾ ਆਪਣੀ ਬੁੱਧੀ ਤੇ ਰੱਖੀ, ਹੱਥੀ ਦਿੱਤੀ ਪ੍ਰਭ ਦੇਵਨ ਹਾਰੇ, ਇਸ ਚਾਨਣ ਨੂੰ ਆਪਣੀ ਇਸ ਬੁੱਧੀ ਦੇ ਉੱਪਰ ਬਰਕਰਾਰ ਰੱਖੀ। ਜਦੋਂ ਜਦੋਂ ਤੂੰ ਇਸ ਚਾਨਣ ਦੇ ਸਹਾਰੇ ਰਹੇਗਾ, ਤੇਰਾ ਜਨਮ ਮਰਨ ਦਾ ਦੁੱਖ ਮੈਂ ਕੱਟ ਦਿਆਂਗਾ। ਜਦੋਂ ਜਦੋਂ ਤੂੰ ਆਪਣੇ ਮਨ ਦੇ ਤਲ ਤੇ ਜੀਏਗਾ, ਆਪਣੇ ਮਨ ਦੇ ਮਗਰ ਲੱਗ ਜਾਏਗਾ, ਬਾਣੀ ਦਾ ਇਹ ਬੰਨਾ ਛੱਡ ਦੇਗਾ। ਚੱਕੀ ਦੇ ਪੁੜ ਜਦੋਂ ਘੁੰਮਦੇ ਨੇ ਨਾ, ਪੰਥ ਰਤਨ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਖਾਨੇ ਵਾਲੇ ਅਕਸਰ ਸਾਨੂੰ ਸਮਝਾਉਂਦੇ ਹੁੰਦੇ ਸੀ, ਜਦੋਂ ਪੁੜ ਘੁੰਮਦੇ ਨੇ ਨਾ ਆਪਾਂ, ਪਹਿਲਾਂ ਚੱਕੀਆਂ, ਹੁਣ ਤੇ ਚਲੋ ਮਸ਼ੀਨਾਂ ਆ ਗਈਆਂ, ਪਹਿਲਾਂ ਚੱਕੀਆਂ ਹੁੰਦੀਆਂ ਸੀ, ਇੱਦਾਂ ਘੁਮਾਇਆ ਜਾਂਦੀਆਂ ਸੀ, ਉਹਦੇ ਗੱਭੇ ਇੱਕ ਵਿਚਕਾਰ ਵੱਡਾ ਸਾਰਾ ਮੋਟਾ ਲੱਕੜ ਦਾ ਪੁੜਾ ਘੁੰਮਦਾ ਹੁੰਦਾ, ਉਹਦੇ ਆਲੇ ਦੁਆਲੇ ਘੁੰਮਦੇ ਸੀ, ਉੱਪਰੋਂ ਇੱਦਾਂ ਉਹ ਪਾਈ ਜਾਂਦੇ ਸੀ ਕਣਕ, ਅਤੇ ਜਿਹੜੀ ਕਣਕ ਤੇ ਉਹ ਬੰਨੇ ਦੇ ਨਾਲ ਜੁੜੀ ਰਹਿ ਜਾਂਦੀ ਸੀ, ਬਣ ਜਾਂਦੀ ਸੀ, ਬਚ ਜਾਂਦੀ ਸੀ, ਜਿਹੜੀ ਬਾਕੀ ਹੁੰਦੀ ਸੀ ਸਾਰੀ ਪਸ ਜਾਂਦੀ ਸੀ। ਉਹ ਕਹਿੰਦੇ ਹੁੰਦੇ ਸੀ ਬਸ ਇਹ ਬੰਨਾ ਜਿਹੜਾ ਨਾ, ਇਹ ਇੱਦਾਂ ਹੀ ਅਸੀਂ ਬਾਣੀ ਰੂਪੀ ਬੰਨੇ ਨੂੰ ਫੜ ਕੇ ਰੱਖ ਲਾਂਗੇ, ਅਤੇ ਚੱਕੀ ਦੇ ਸੰਸਾਰਕ ਵਿਕਾਰਾਂ ਦੇ ਪੁੜਾਂ 'ਚ ਪੀਸਣ ਤੋਂ ਬਚ ਜਾਵਾਂਗੇ, ਨਹੀਂ ਤਾਂ ਪਿਸੇ ਜਾਵਾਂਗੇ। ਇਹਨਾਂ ਨੇ ਸਾਨੂੰ ਬਖਸ਼ਣਾ ਕੋਈ ਨਹੀਂ, ਵਿਕਾਰ ਬੜੇ ਹਾਵੀ ਨੇ, ਇਹ ਸਾਨੂੰ ਕਦੇ ਨਹੀਂ ਬਖਸ਼ਣਗੇ, ਇਹਨਾਂ ਨੇ ਸਾਨੂੰ ਢਾਹ ਹੀ ਲੈਣਾ, ਕਦੇ ਨੇਤਰਾਂ ਨੇ ਕਾਮਤ ਵਸ ਪੈ ਜਾਣਾ, ਪਰਾਏ ਰੂਪ ਵਸ ਪੈ ਜਾਣਾ, ਕਦੇ ਇਹਨਾਂ ਕੰਧਾਂ ਨੇ ਪਰਾਈ ਨਿੰਦਾ, ਇਹਨਾਂ ਨੂੰ ਬੜੀ ਮਿੱਠੀ ਲੱਗਦੀ ਆ, ਇਹਨਾਂ ਨੇ ਉਹਦੇ ਵਸ ਪੈ ਜਾਣਾ, ਕਦੇ ਰਸਨਾ ਨੇ ਲੋਭੀ ਹੋ ਬਹਿਣਾ, ਬਸ ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮਿੱਠੇ ਸਾਧ, ਮਨ ਸੋਇਆ ਮਾਇਆ ਬਿਸਮਾਦ। ਇਹ ਮਨ ਵੀ ਫਿਰ ਵਿਕਾਰ ਜਦੋਂ ਛਕਾਈ ਜਾਵਾਂਗੇ, ਇਹਨਾਂ ਨੂੰ ਛਕਾਈ ਜਾਵਾਂਗੇ ਨਾ, ਇਹਨਾਂ ਨੇ ਸੌਂ ਜਾਣਾ, ਫਿਰ ਇਹਨਾਂ ਨੂੰ ਬਾਣੀ ਚੰਗੀ ਲੱਗਣੀ ਕੋਈ ਲੱਗੇਗੀ ਚੰਗੀ, ਜਦੋਂ ਆਪਾਂ ਵਿਕਾਰ ਛਕਾਈ ਜਾਵਾਂਗੇ ਛਕਾਈ ਜਾਵਾਂਗੇ, ਫਿਰ ਤਾਂ ਇੱਥੇ ਬੈਠੇ ਵੀ ਐਂ ਲੱਗੂ ਵੀ ਭਾਈ ਸਾਹਿਬ ਤੇ ਅੱਜ ਸਮਾਂ ਹੀ ਜ਼ਿਆਦਾ ਲਈ ਜਾਂਦੇ ਨੇ, ਅਤੇ ਜੇ ਕਿਤੇ ਬਾਣੀ ਅੰਦਰ ਉਤਰੀ ਹੋਏਗੀ ਨਾ, ਫਿਰ ਇਹ ਹੋਏਗਾ ਭਾਈ ਸਾਹਿਬ ਹੁਣ ਕੀਰਤਨ ਬੰਦ ਨਾ ਕਰਨ, ਬੰਦ ਨਾ ਕਰਨ। ਮੈਂ ਅਸੀਂ ਰੂਹਾਂ ਦੇ ਦਰਸ਼ਨ ਕੀਤੇ ਨੇ, ਮੈਨੂੰ ਯਾਦ ਹੈ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਅਸਥਾਨ ਹੈ ਮੰਡੀ ਗੋਬਿੰਦਗੜ੍ਹ ਖੰਨੇ ਦੇ ਲਾਗੇ ਹੈ। ਇੱਕ ਵਾਰ ਰਾਤ ਨੂੰ ਤਕਰੀਬਨ 1:30 ਵਜੇ ਰੈਣ ਸਬਾਈ 'ਤੇ ਦਾਸ ਕੀਰਤਨ ਕਰ ਰਿਹਾ ਸੀ, ਬਸੀ ਪਠਾਣਾ ਤੋਂ ਇੱਕ ਗੁਰਮੁਖ ਪਿਆਰੀ ਬੜੀ ਪਵਿੱਤਰ ਆਤਮਾ ਜੁੜੀ ਹੋਈ ਆਉਂਦੀ ਹੁੰਦੀ ਸੀ ਸਮਾਗਮ 'ਤੇ, ਉਹਨਾਂ ਨੇ ਰਾਤੀ ਆ ਕੇ ਇੱਦਾਂ ਚੌਂਕੜਾ ਮਾਰਨਾ ਰੈਣ ਸਬਾਈ ਦੀ ਆਰੰਭਤਾ 'ਚ, ਉਹਨਾਂ ਦਾ ਚੌਂਕੜਾ ਨਹੀਂ ਸੀ ਖੁੱਲਦਾ, ਆਨੰਦ ਸਾਹਿਬ ਦਾ ਪਾਠ ਹੋ ਜਾਂਦਾ ਸੀ ਉਦੋਂ ਚੌਂਕੜਾ ਖੁੱਲਦਾ ਸੀ, ਸਾਰੀ ਰੈਣ ਸਬਾਈ ਉਹਨਾਂ ਨੇ ਇੱਦਾਂ ਹੀ ਬੈਠਣਾ ਅੱਖਾਂ ਬੰਦ ਕਰਕੇ, ਨਾ ਉਹਨਾਂ ਦੀ ਅੱਖ ਖੁੱਲਦੀ ਸੀ ਅਤੇ ਨਾ ਉਹਨਾਂ ਦਾ ਚੌਂਕੜਾ ਇੱਧਰ ਉੱਧਰ, ਕੋਈ ਆਪਾਂ ਆਇਆ ਜਿਵੇਂ ਟੇਢੇ ਮੇਢੇ ਹੋ ਜਾਂਦੇ ਹਾਂ ਕਈ ਵਾਰੀ, ਜਿਹਨੂੰ ਅਡੈਂਗ ਬੜੈਂਗ ਕਹਿੰਦੇ, ਉਹ ਨਹੀਂ ਸੀ, ਉਹ ਤਾਂ ਇੱਦਾਂ ਬੈਠੇ ਇੱਦਾਂ ਹੀ ਬੈਠੇ ਨੇ ਬਸ। 1:30 ਵਜੇ ਮੈਂ ਕੀਰਤਨ ਆਰੰਭ ਕੀਤਾ, 3 ਵਜੇ 1.5 ਘੰਟਾ ਕਰਕੇ ਮੈਂ ਸਮਾਪਤੀ ਕਰਤੀ, ਕਿਉਂਕਿ ਅਗਲੇ ਕੀਰਤਨੀਆਂ ਨੇ ਬੈਠਣਾ ਸੀ। ਜਿਵੇਂ ਹੀ ਦਾਸ ਨੇ ਸਮਾਪਤੀ ਕੀਤੀ, ਉਹ ਰੰਗ ਰਤੜੀ ਰੂਪ ਖੜੀ ਹੋ ਗਈ, ਖੜੀ ਹੋ ਗਈ, ਭਾਈ ਸਾਹਿਬ ਅੱਖਾਂ 'ਚ ਨੇਤਰਾਂ 'ਚ ਜਲ, ਭਾਈ ਸਾਹਿਬ ਕੀਰਤਨ ਨਾ ਬੰਦ ਕਰਿਆ ਜੀ, ਭਾਈ ਸਾਹਿਬ ਕੀਰਤਨ ਨਾ ਬੰਦ ਕਰਿਆ ਜੀ, ਇੱਦਾਂ ਉਹਨਾਂ ਨੇ ਘੱਟੋ ਘੱਟ 7-8 ਵਾਰ ਕਿਹਾ। ਮੈਨੂੰ ਸਿੰਘਾਂ ਨੇ ਇਸ਼ਾਰਾ ਕੀਤਾ, ਭਾਈ ਸਾਹਿਬ ਫਿਰ ਬਹਿ ਜਾਓ, ਸੱਚ ਜਾਣਿਓ, ਸਵੇਰੇ 5 ਵਜੇ ਆਨੰਦ ਸਾਹਿਬ ਅਸੀਂ ਪੜ੍ਹਿਆ। ਉਹਨਾਂ ਨੇ ਮੈਨੂੰ ਕੀਰਤਨ ਦੀ ਸਮਾਪਤੀ ਨਹੀਂ ਕਰਨ ਦਿੱਤੀ,
ਗੁਰਮੁਖੋ ਕਿਤੇ ਕਾਸ਼ ਇਹ ਭੁੱਖ ਸਾਡੇ ਅੰਦਰ ਜਾਗ ਜਾਏ, ਸਾਨੂੰ ਵੀ ਲੱਗ ਜਾਏ, ਪਰ ਉਹ ਲੱਗੂਗੀ ਤਾਂ ਹੀ ਜਦੋਂ ਅਸੀਂ ਇਹਨਾਂ ਵਿਕਾਰਾਂ ਤੋਂ ਬਚਾਂਗੇ, ਪਹਿਰਾ ਦੇਵਾਂਗੇ। ਮਿਹਨਤ ਤੇ ਕਰਨੀ ਪਏਗੀ, ਚੜ੍ਹਦੇ ਤਲ ਨੂੰ ਜਾਣਾ ਹੋਵੇ ਨਾ ਜ਼ੋਰ ਲੱਗਦਾ। ਹੁਣ ਰਸਾਤਲ ਵੱਲ ਨੂੰ ਚੜ੍ਹਾਈ ਉਤਰਨੀ ਹੋਵੇ ਤਾਂ ਜ਼ੋਰ ਕੋਈ ਨਹੀਂ ਲੱਗਦਾ, ਬੰਦਾ ਦੌੜਿਆ ਹੀ ਆਉਂਦਾ। ਕਈ ਵਾਰੀ ਸਪੀਡ ਇੰਨੀ ਵੱਧ ਜਾਂਦੀ ਹੈ ਥਾਂ ਥੱਲੇ ਖਾਈ 'ਚ ਜਾ ਗਿਰਦਾ, ਕਿਉਂਕਿ ਨਿਮਾਣ ਹੈ ਚੜ੍ਹਾਈ ਨੂੰ ਜ਼ੋਰ ਲੱਗਣਾ। ਅਤੇ ਜੇ ਕੁਝ ਚੰਗਾ ਹਾਸਲ ਕਰਨਾ ਨਾ ਫਿਰ ਜ਼ੋਰ ਲਾਉਣਾ ਪਏਗਾ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਪਹਿਲਾਂ ਪਹਿਲ ਵਿਕਾਰਾਂ ਨਾਲ ਲੜਨਾ ਪਏਗਾ, ਅੱਖਾਂ 'ਤੇ ਪਹਿਰਾ ਦੇਣਾ ਪਏਗਾ, ਕੰਨਾਂ ਵੱਲ ਧਿਆਨ ਦੇਣਾ ਪਏਗਾ, ਰਸਨਾ ਵੱਲ। ਫਿਰ ਹੌਲੀ ਹੌਲੀ ਮਹਾਰਾਜ ਅੱਗੇ ਅਰਦਾਸਾਂ ਕਰੀ ਜਾਵਾਂਗੇ, ਨਾਲ ਨਾਲ ਸੱਚੇ ਪਾਤਸ਼ਾਹ ਤਰਸ ਕਰਨ ਲੱਗ ਜਾਂਦੇ ਨੇ, ਫਿਰ ਆਪੇ ਹੀ ਖੇਡ ਵਰਤਦੀ ਆ। ਉਹ ਸ਼ਬਦ ਪੜ੍ਹੀਏ, ਹਉ ਮੈਰੋ ਮਨੁੱਖ ਕੋ ਦੀਨਾ, ਕਾਮ ਰੋਗ ਮੈਂ ਗਲ ਬਸ ਲੀਨਾ, ਦ੍ਰਿਸ਼ਟ ਰੋਗ ਪਚ ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਜਿਨ੍ਹਾਂ ਦਾ ਅੱਜ ਪੁਰਬ ਮਨਾ ਰਹੇ ਹੋ, ਭਾਈ ਸਾਹਿਬ ਨੇ ਬੜੀ ਖੂਬਸੂਰਤ ਗੱਲ ਕਹੀ ਸੀ। ਉਹ ਤੇ ਕਰਮ ਵਿਧਾਤਾ ਹੈ, ਉਹ ਕਰਮ ਮਾਤਾ ਤੋਂ ਪਰੇ ਹੈ, ਪਰੇ ਹੈ। ਇਸ ਕਰਕੇ ਜਿਹਨੂੰ ਜਦੋਂ ਚੇਤੇ ਕਰਦੇ ਹੋ ਨਾ, ਹਿਰਦੇ ਤੋਂ ਆਵਾਜ਼ ਲਾਇਆ ਕਰੋ। ਮੈਂ ਦੋ ਤਿੰਨ ਵਾਰੀ ਤੁਹਾਨੂੰ ਇਸ਼ਾਰਾ ਕੀਤਾ, ਜਪੋ ਨਾਲ ਢਿੱਲੇ ਢਿੱਲੇ ਬੋਲਦੇ। ਸੱਚੇ ਪਾਤਸ਼ਾਹ ਕਹਿੰਦੇ ਨੇ, ਲਾਹੇ ਕੋ ਤੁਮ ਢੀਲਾ ਢੀਲਾ, ਟੋਟੇ ਕੋ ਵੇਗ ਦਾ। ਹੁਣ ਕਿਸੇ ਦੀ ਹੱਟੀ ਤੇ ਚੋੜੇ ਬਾਜ਼ਾਰ ਨੂੰ ਜਾਓ ਨਾ ਲੁਧਿਆਣੇ, ਉਹ 100 ਰੁਪਇਆ ਦੇ ਦਿੰਦੇ ਨੇ, ਬਾਹਰ ਖੜਾ ਦਿੰਦੇ ਨੇ ਇੱਕ ਬੰਦਾ, ਉਹ ਸਾਰਾ ਦਿਨ ਉੱਚੀ ਉੱਚੀ ਹੁੱਕਾਂ ਮਾਰਦਾ 100 ਰੁਪਏ ਪਿੱਛੇ, ਗਲਾ ਫਾੜ ਲੈਂਦਾ ਆਪਣਾ, ਇੱਥੇ ਚਲੋ ਅੰਦਰ, ਇੱਥੇ ਚਲੋ। ਦੇਖਿਆ ਹੋਣਾ ਤੁਸੀਂ ਕਿਤੇ ਜਿਹੜੇ ਚੌੜੇ ਬਾਜ਼ਾਰ ਗਏ ਹੋਣ ਲੁਧਿਆਣੇ, ਜਿੱਥੇ ਘਾਟਾ ਹੀ ਘਾਟਾ, ਉੱਥੇ ਤੇ ਅਸੀਂ ਕੂਕ ਕੂਕ ਬਹਿੰਦੇ। ਉਹ ਜਿੱਥੇ ਲਾਭ ਹੀ ਲਾਭ ਹੈ, ਉੱਥੇ ਅਸੀਂ ਢਿੱਲੇ ਢਿੱਲੇ ਹੋ ਕੇ ਬੋਲਦੇ। ਢਿੱਲੇ ਢਿੱਲੇ ਨਹੀਂ ਗੁਰਮੁਖੋ, ਬੜਾ ਲੰਬਾ ਸਫ਼ਰ ਤੈਅ ਕਰਕੇ ਆਇਆ। ਭਾਈ ਸਾਹਿਬ ਨੇ ਬੜਾ ਹੀ ਪ੍ਰੇਮ ਕੀਤਾ, ਐਸੀ ਪ੍ਰੇਮ ਦੀ ਇਹਨਾਂ ਨੇ ਗੰਢ ਪਾਈ ਸੀ। ਮੈਂ ਬੜੀ ਸਿਫਤ ਇਹਨਾਂ ਦੀ ਸੁਣਦਾ ਹੁੰਦਾ ਸੀ, ਮੈਂ ਬੰਗਲਾ ਸਾਹਿਬ ਤੋਂ ਵੀ ਬੜੀ ਵਾਰ ਇਹਨਾਂ ਦੇ ਬੋਲ ਸੁਣੇ। ਸੱਚ ਬੋਲਣ ਵਾਲੇ ਇਹ ਸਾਡੇ ਪ੍ਰਚਾਰਕ ਨੇ, ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ, ਸੱਚ ਕੌੜਾ ਬੜਾ ਲੱਗਦਾ ਭਰਿਓ ਸਾਰਿਆਂ ਨੂੰ, ਅੱਜ ਸੱਚ ਨਹੀਂ ਕੋਈ ਸੁਣਨਾ ਚਾਹੁੰਦਾ। ਅਤੇ ਸੱਚ ਦਾ ਫਿਰ ਭੁਗਤਾਨ ਵੀ ਬੜਾ ਵੱਡਾ ਕਰਨਾ ਪੈਂਦਾ ਸਾਨੂੰ ਪ੍ਰਚਾਰਕਾਂ ਨੂੰ। ਮੈਨੂੰ ਪਤਾ ਅੰਦਰ ਖਾਤੇ 'ਚ ਬੜਾ ਕੁਝ ਸਹਿਣਾ ਪੈਂਦਾ ਪ੍ਰਚਾਰਕਾਂ, ਕਿਉਂਕਿ ਸੱਚ ਹਜਮ ਹੀ ਕਿਸੇ ਨੂੰ ਨਹੀਂ ਹੁੰਦਾ, ਕਰੀਏ ਕੀ, ਸੁਣਨਾ ਕੋਈ ਚਾਹੁੰਦਾ ਹੀ ਨਹੀਂ ਆ। ਬੜੀਆਂ ਬੰਦਿਸ਼ਾਂ ਨੇ, ਪਰ ਇਹ ਐਸਾ ਨਿਧੜਕ ਪ੍ਰਚਾਰਕ ਹੈ ਮੇਰਾ ਵੀਰ, ਜਿਹੜਾ ਸਦਾ ਹੀ ਸੱਚ ਬੋਲਦਾ। ਮੇਰੀ ਉੱਥੇ ਇੱਕ ਭੈਣ ਹੈ, ਭੈਣ ਹਰਮੀਤ ਕੌਰ ਜੀ, ਉਹ ਇਹਨਾਂ ਦੀ ਅਕਸਰ ਬੜੀ ਸਿਫਤ ਗਾਇਆ ਕਰਦੇ ਸਾਡੇ ਕੋਲ। ਮੈਂ ਕਹਿੰਦੀ ਮੈਂ ਉਹਨਾਂ ਦੀ ਕਥਾ ਸੁਣਦਾ ਕਦੇ ਕਦੇ, ਸਮਾਂ ਸਾਨੂੰ ਘੱਟ ਮਿਲਦਾ, ਪਰ ਜਦੋਂ ਮਿਲ ਜਾਏ ਮੌਕਾ ਫਿਰ ਸੁਣੀਦੀ ਹੈ। ਅੱਜ ਵੀ ਮੈਂ ਸੋਚਿਆ ਸੀ ਪਹਿਲਾਂ ਆਊਂਗਾ, ਪਰ 10-15 ਮਿੰਟ ਫਿਰ ਵੀ ਲੇਟ ਹੋ ਗਿਆ। ਖੈਰ ਗੁਰੂ ਮਿਹਰ ਕਰੇ, ਸ਼ਬਦ ਮੈਂ ਪੜ੍ਹਨਾ ਸੀ ਕੁਝ ਹੋਰ, ਇੱਥੇ ਮੇਰਾ ਮਨ ਬਦਲ ਗਿਆ। ਉਹ ਆਪਾਂ ਸ਼ਬਦ ਇੱਕ ਪੜ੍ਹੀਏ, ਫਿਰ ਤੁਹਾਡੀ ਇਹ ਫਰਮਾਇਸ਼ ਵੀ ਭਾਈ ਸਾਹਿਬ ਨੇ ਕਿਹਾ ਵਾਹ ਵਾਹ ਬਾਣੀ ਨਿਰੰਕਾਰ ਹੈ, ਉਹ ਵੀ ਪੜ੍ਹਨ ਆਓ। ਜਿੰਨਾ ਸਮਾਂ ਗੁਰੂ ਸਾਹਿਬ ਲੈ ਲੈਣ ਸੇਵਾ, ਤੁਸੀਂ ਨਾਲ ਸਾਥ ਦਿਓ, ਜੁੜੇ ਰਹੋ, ਫਿਰ ਗੱਲ ਬਣ ਜਾਏਗੀ। ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ
ਤਾਵੋ ਪ੍ਰਭ ਸੋ ਰੋਗੀ ਕਾ ਸ਼ਬਦ ਚ ਹੀ ਰਵਾਂਗਾ, ਬੋਲਾਂਗਾ ਨਹੀਂ, ਵਿੱਚ ਮੇਰਾ ਵੀ ਚਿੱਤ ਨਹੀਂ ਕਰਦਾ ਹੁੰਦਾ, ਵਿੱਚ ਸ਼ਬਦ ਸ਼ੁਰੂ ਹੋਵੇ ਤੇ ਬੋਲਾਂ। ਖਿਆਲ ਕਰਿਆ ਜੀ, ਜਿੱਦਾਂ ਦੀ ਅੰਦਰ ਭੁੱਖ ਹੋਏਗੀ ਨਾ, ਅੰਦਰ ਜੇ ਪੇਟ ਵਿੱਚ ਜਿੱਦਾਂ ਦੀ ਭੁੱਖ ਹੋਏਗੀ ਤਾਂ ਗਲੇ ਚੋਂ ਵੀ ਅਰਦਾਸ ਉਦਾਂ ਦੀ ਨਿਕਲੇਗੀ। ਜੇ ਭੁੱਖ ਵਾਸ਼ਨਾ ਦੀ ਹੋਏਗੀ ਨਾ, ਤੇ ਜਿਹੜੇ ਵਿਕਾਰੀ ਪੁਰਸ਼ ਹੁੰਦੇ ਨੇ ਨਾ, ਉਹ ਹਰ ਵਕਤ ਦਾ ਹੀ ਲਾਉਂਦੇ ਨੇ ਵੀ ਕਿਤੇ ਲੱਗ ਜਾਏ ਦਾ, ਵਿਕਾਰ ਭੋਗ ਲਓ। ਤੇ ਜਿਹਨੂੰ ਕਿਸੇ ਪਦਾਰਥ ਦੀ ਭੁੱਖ ਹੋਏਗੀ, ਉਹਦੀ ਸੁਰਤ ਪਦਾਰਥ ਚ ਫਸੀ ਹੁੰਦੀ। ਕਿਸੇ ਮੇਰੀ ਭੈਣ ਦਾ, ਕਿਸੇ ਮੇਰੀ ਬੱਚੀ ਦਾ ਕਾਰਜ ਹੁੰਦਾ, ਉਹਦੀ ਉੱਥੇ ਸੁਰਤ ਫਸੀ ਹੁੰਦੀ। ਕਿਸੇ ਦਾ ਕਾਰੋਬਾਰ ਨਹੀਂ ਚੱਲਦਾ, ਉਹਦੀ ਸੁਰਤ ਉੱਥੇ ਫਸੀ ਹੁੰਦੀ। ਧਿਆਨ ਦੇਣਾ, ਪਰ ਮੈਂ ਗੱਲ ਕੀਤੀ ਜਿਹੜਾ ਅਸਲ ਦੁੱਖ ਹੈ। ਅਸਲ ਦੁੱਖ ਕਿਹੜਾ? ਜਿਹੜਾ ਵਿਛੋੜੇ ਦਾ ਦੁੱਖ ਹੈ। ਦੁੱਖ ਤਵੇ ਜਾਂ ਸਰ ਜਾਏ, ਆਹ ਦੁੱਖ ਜਿਹੜਾ ਹੁਣ ਇਹ ਜਿਹਦੀ ਜਿਹਦੀ ਜਿੱਦਾਂ ਦੀ ਅੰਦਰ ਭੁੱਖ ਹੈ, ਉਹਦੀ ਅਰਦਾਸ ਵੀ ਉਦਾਂ ਦੀ। ਤੇ ਮਹਾਰਾਜ ਪਤਾ ਕੀ ਕਹਿੰਦੇ ਨੇ? ਮਹਾਰਾਜ ਕਹਿੰਦੇ, ਮੈਂ ਸ਼ੁਰੂਆਤ ਇੱਥੋਂ ਕੀਤੀ ਸੀ, ਜੋ ਮੰਗ ਹੈ ਠਾਕੁਰੇ ਆਪਣੇ ਤੇ, ਸੋਈ ਸੋਈ ਦੇਵੈ। ਇਸ ਦਰ ਦੇ ਉੱਤੇ ਜਿਹੜਾ ਆਉਂਦਾ, ਜਿਹੜੀ ਜਿਹੜੀ ਆਪਣੀ ਦੁਆ ਲੈ ਕੇ ਆਉਂਦਾ, ਉਹ ਕਬੂਲ ਅਵਸ਼ ਹੁੰਦੀ। ਜੇ ਬਸ ਕਿਤੇ ਅੰਦਰ ਨੂੰ ਸਮਝ ਆ ਜਾਏ ਇਹ ਗੱਲ ਦੀ ਕਿ ਮੈਂ ਦੀਨ ਦੁਨੀ ਦੇ ਮਾਲਕ ਕੋਲ ਆਇਆ, ਹੁਣ ਮੈਂ ਉਹ ਮੰਗਾਂ ਜਿਹੜਾ ਮੇਰਾ ਗਾਂ ਵੀ ਬੇੜਾ ਪਾਰ ਕਰ, ਕੱਲਾ ਸੰਸਾਰ ਹੀ ਨਾ ਸਵਾਰੇ, ਜਿਹੜਾ ਮੈਨੂੰ ਗਾਂ ਵੀ ਰਸਤਾ ਦੇ ਦੇਵੇ, ਜਿਹੜਾ ਮੇਰੀ ਗਾਂ ਵੀ ਅੱਗੇ ਵੀ ਬਾਂਹ ਫੜੇ, ਹੁਣ ਮੈਂ ਉਹ ਮੰਗਾਂ। ਹੁਣ ਗੁਰਮੁਖੋ, ਵਿਕਾਰਾਂ ਦੇ ਰੋਗ ਬੜੇ ਵੱਡੇ ਜੇ, ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛਡਾਵੋ ਇਹ ਕਹਿਓ ਅੱਜ, ਇਹ ਪੀਤਰ ਤੇ ਇਨਕੋ ਡਾਰੋ, ਆਪਨ ਨਿਕਟ ਬੁਲਾਵੋ ਇਹ ਕਿਉਂ ਅੱਜ, ਆਪਣੀ ਵਿਧ ਆਪ ਜਣਾਵੋ, ਹਰ ਜਨ ਮੰਗਲ ਗਾਵੋ ਇਹ ਮੰਗਿਓ ਅੱਜ, ਕਹਿ ਦਿਓ ਅੱਜ ਗੁਰੂ ਨੂੰ, ਵਿਸਰ ਨਾਹੀ ਕਬਹੂ ਹੀਏ ਤੇ, ਇਹ ਵਿਧ ਮਨ ਮੈਂ ਪਾਵੋ, ਗੁਰ ਪੂਰਾ ਭੇਟਿਓ ਵਡਭਾਗੀ, ਜਨ ਨਾਨਕ ਪਤਾ ਨਾ ਤਾਂ ਆ ਮੰਗਣਾ ਜੀ। ਤੇ ਆਓ ਅੰਦਰੋਂ ਹਿਰਦੇ ਤੋਂ ਇੱਥੋਂ ਕੂਕ ਕੱਢੀਏ, ਸਾਹਿਬ ਜੀ ਤੇਰੇ ਬਾਜੋਂ ਬੜਾ ਦੁਖੀ, ਤੇਰੇ ਬਾਜੋਂ ਇਹ ਵਿਕਾਰ ਲੁੱਟ ਲੈਂਦੇ ਨੇ ਮੈਨੂੰ, ਛਡਾਏ ਨੀ ਉਹ ਮਹਾਬਲੀ ਤੇ ਆਪਣੇ ਚਰਨ ਭਰਾਤ, ਆਓ ਅੱਜ ਰਲ ਕੇ ਮੰਗੀਏ ਏਕ ਨਾਮ, ਦੀਓ ਮਨ ਮੰਤਾ ਬਿਨਸ ਵਿਸਰ ਜਾਤ, ਆਓ ਸਾਰੇ ਰਲ ਕੇ ਮੰਗ ਲਈਏ। ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ, ਰੋਗੀ ਕਾ ਸੋਗ
सगल मनो रथ पूरन काम सगल मनो रथ पूरन काम भगत अपने को देवो नाम भगत अपने ज
ਕੰਨ ਆਪਣੇ ਹਰ ਮਨ ਵਸੈ back
सुन कै जम के दूर ना तेरा छड़ना है भौजल दुख मसदा है गुर शब्द पार पाहे सुन कै जम के दूर ना तेरा छड़ना है भौजल दुख मसदा है गुर शब्द पार पाहे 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 प्रभु खंडो रोग
दुखिए का मिटावो प्रभु सो ਸਮਾਂ ਤਾਂ ਨਹੀਂ ਇਜਾਜ਼ਤ ਦੇ ਰਿਹਾ, ਸਮਾਂ ਹੋ ਚੁੱਕਿਆ ਆਪਣਾ ਪੂਰਾ ਪੂਰਾ, ਜਿਤਨਾ ਸਮਾਂ ਭਾਈ ਸਾਹਿਬ ਹੋਰਾਂ ਨੇ ਬਖਸ਼ਿਆ ਸੀ ਇੱਕ ਘੰਟੇ ਦਾ। ਆਓ, ਕਿਉਂਕਿ ਸਿੰਘ ਸਾਹਿਬ ਦਾ ਹੁਕਮ ਹੈ, ਆਓ ਇੱਕ ਸ਼ਬਦ ਆਪਾਂ ਜ਼ਰੂਰ ਛੋਟਾ ਜਿਹਾ ਪੜ੍ਹ ਲਈਏ ਪੰਜ ਚਾਰ ਮਿੰਟਾਂ 'ਚ। ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੇਵੜ ਅਵਰ ਨਾ ਕੋਈ। ਸ਼ਬਦ ਜ਼ਰੂਰ ਪੜ੍ਹਦੇ ਹਾਂ, ਪਰ ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ ਗੁਰਮੁਖੋ। ਰਾਗੀ ਸਾਹਿਬਾਨ ਟਿਊਨਾਂ ਬਣਾਉਂਦੇ ਨੇ ਸੋਹਣੀਆਂ ਸੋਹਣੀਆਂ, ਆਪਣੇ ਵੱਲੋਂ ਯਤਨ ਕਰਦੇ, ਕਾਰਨ ਇੱਕੋ ਹੀ ਹੁੰਦਾ, ਪਿੱਛੇ ਮਕਸਦ ਇੱਕੋ ਹੀ ਹੈ ਕਿ ਤੁਸੀਂ ਗੁਰੂ ਦੀ ਬਾਣੀ ਨਾਲ ਜੁੜ ਸਕੋ। ਲੱਚਰ ਗੀਤਾਂ ਤੋਂ ਬਚ ਕੇ ਗੁਰੂ ਕੀ ਮਿੱਠੀ ਬਾਣੀ ਨੂੰ ਗਾਓ, ਹਿਰਦੇ 'ਚ ਵਸਾਓ, ਕਮਾਓ, ਭਲਿਓ। ਇਹ ਕੇਵਲ ਕਹਿਣ ਸੁਣਨ ਵਾਸਤੇ ਨਹੀਂ ਹੈ ਕਿ ਬਾਣੀ ਨਿਰੰਕਾਰ ਹੈ, ਇਹ ਤਾਂ ਮੰਨਣਾ ਹੈ। ਜਿਤਨੀ ਦੇਰ ਤੱਕ ਮੰਨਾਂਗੇ ਨਹੀਂ ਨਾ, ਭਵ ਸਾਗਰ ਤੋਂ ਪਾਰ ਨਹੀਂ ਜਾਵਾਂ। ਇਹ ਨਾ ਜਾਣਿਆ ਜੇ ਕੇਵਲ ਤੇ ਕੇਵਲ ਇਹ ਪੋਥੀ ਹੈ, ਮੈਨੂੰ ਬਖਸ਼ ਦਿਆ ਜੀ, ਇਹ ਨਿਰੰਕਾਰ ਸਵਰੂਪ ਹੈ, ਇਹ ਸਾਕਸ਼ਾਤ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਬਿਰਾਜਮਾਨ ਨੇ, ਇਹ ਸਾਕਸ਼ਾਤ ਧੰਨ ਗੁਰੂ ਅਰਜਨ ਦੇਵ ਸਤਿਗੁਰੂ ਬਿਰਾਜਮਾਨ ਨੇ। ਬਸ ਇੱਥੋਂ ਹਿਰਦੇ ਤੋਂ ਜਾਣ ਲਈਏ, ਪ੍ਰਣ ਕਰੀਏ ਆਪਣੇ ਹਿਰਦੇ ਵਿੱਚ ਕਿ ਜੋ ਵੀ ਸੰਸਾਰਿਕ ਯਾਤਰਾ ਦੌਰਾਨ ਜ਼ਰੂਰਤ ਬਣੇਗੀ, ਜੋ ਵੀ ਦੁੱਖ ਸੁੱਖ ਬਣੇਗਾ, ਕੇਵਲ ਅਤੇ ਕੇਵਲ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛੱਤਰ ਛਾਇਆ ਹੇਠ ਕਰਾਂਗੇ। ਕਿਸੇ ਸਾਧ ਦੇ ਡੇਰੇ 'ਤੇ ਜਾ ਕੇ ਕਿਸੇ ਟੁਣੇ ਟਵੀਤ ਨੂੰ ਨਹੀਂ ਮੰਨਾਂਗੇ। ਇਹ ਯਤਨ ਕਰਕੇ ਆਪਣੇ ਹਿਰਦੇ 'ਚ ਪ੍ਰਣ ਕਰੋ ਅਤੇ ਇੱਕ ਜਕਾਰਾ ਛੱਡ ਦਿਓ ਅਤੇ ਆਪਾਂ ਸ਼ਬਦ ਵਿੱਚ ਆ ਜਾਵਾਂਗੇ। ਮੇਰੀ ਗੱਲ ਨਹੀਂ ਚੰਗੀ ਲੱਗੀ? ਜਕਾਰਾ ਨਹੀਂ ਛੱਡਿਆ ਕਿਸੇ ਨੇ, ਸਭ ਤੇ ਵੱਡ ਸਮਰੱਥ ਗੁਰਦੇਵ, ਸਭ ਸੁਖ ਪਾਈ ਸੁਖ ਪਾਈ, ਸਭ ਸੁਖ ਪਾਈ ਤਿਸ ਕੀ ਸੇ, ਵਾਹੋ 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 ਵਾਹੋ, ਬਾਣੀ ਨਿਰੰਕਾਰ ਹੈ ਤਿਸ ਜੇ ਵਡਿਆ ਵਰ ਕੋਏ, ਤਿਸ ਜੇ ਵਡਿਆ ਵਰ ਕੋਏ, ਤਿਸ ਜੇ ਵਡਿਆ ਜੇ ਵਡਿਆ ਵਰ ਕੋਏ, ਇਸ ਜੇ ਵਡਿਆ ਵਰ ਨਾ ਕੋਏ, ਇਸ ਜੇ ਵਡਿਆ ਵਰ ਨਾ ਕੋਏ, ਇਸ ਜੇ ਵਡਿਆ ਵਰ ਨਾ ਕੋਏ।
ਵਾਹੋ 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 ਅਗਮ ਅਥਾਹੋ ਹੈ ਵਾਹੋ ਵਾਹੋ ਸੱਚਾ ਸੋ ਵਾਹੋ ਵਾਹੋ ਅਗਮ ਅਥਾਹ ਹੈ ਵਾਹੋ ਵਾਹੋ ਸੱਚਾ ਸੋ ਵਾਹੋ ਵਾਹੋ ਅਗਮ ਅਥਾਹੋ ਹੈ ਵਾਹੋ ਵਾਹੋ ਸੱਚਾ ਸੋ ਵਾਹੋ ਵਾਹੋ ਅਗਮ ਅਥਾਹ ਹੈ ਵਾਹੋ ਵਾਹੋ ਸੱਚਾ ਸੋ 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 ਕਰੇ ਸੋ ਬਾਹ ਬਾਹ ਕਰੇ ਸੋ ਬਾਹ ਬਾਹ ਕਰੇ ਸੋ ਬਾਹ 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 ਨਾਨਕ ਵਾਹ ਵਾਹ ਗੁਰਮੁਖ ਪਾਈਏ ਨਾਨਕ ਵਾਹ ਵਾਹ ਗੁਰਮੁਖ
ਅਨਦਿਨ ਨਾਮ ਲਏ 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 ਵਾਹੋ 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 ਇਤਨੀ ਹਾਜ਼ਰੀ ਪ੍ਰਬੰਧ ਕਰ ਲੈਣੀ ਜੀ। ਹਰ ਜਸ ਗਾਇਨ ਕਰਦਿਆਂ ਗੁਰਮਤਿ ਵਿਚਾਰਾਂ ਕਰਦਿਆਂ ਇੱਕ ਨਹੀਂ ਅਣਗਿਣਤ ਭੁੱਲਾਂ ਹੋਈਆਂ ਹੋਣ, ਪਰ ਮੈਂ ਹਮੇਸ਼ਾ ਕਿਹਾ ਕਰਦਾ ਸੰਗਤ ਬਖਸ਼ਿੰਦ ਹੈ। ਕਿਉਂ? ਕਿਉਂਕਿ ਮੇਰੇ ਸਤਿਗੁਰੂ ਕਹਿੰਦੇ ਵਿੱਚ ਸੰਗਤ ਹਰ ਪ੍ਰਭ ਵਸੈ ਜੀ, ਉਹ ਤੁਹਾਡੇ ਵਿੱਚ ਮੇਰੇ ਵਾਹਿਗੁਰੂ ਵੱਸਦੇ ਨੇ। ਤੁਸੀਂ ਮੈਨੂੰ ਢੱਕ ਲਿਆ, ਮੇਰੇ ਸਾਹਿਬ ਵੀ ਢੱਕ ਲੈਣਗੇ। ਅਰਦਾਸ ਕਰਿਆ ਜੇ ਅਸੀਂ ਆਪ ਸੰਗਤਾਂ ਦੀ ਸੇਵਾ ਦੇ ਯੋਗ ਬਣ ਸਕੀਏ। ਬਹੁਤ ਬਹੁਤ ਧੰਨਵਾਦ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਰਹਿਮ ਕੀਤਾ ਆਪ ਸੇਵਾ ਲਈ। ਬਹੁਤ ਹੀ ਜ਼ਿਆਦਾ ਧੰਨਵਾਦ, ਕਿਉਂਕਿ ਇਹਨਾਂ ਦਾ ਜ਼ਿਆਦਾ ਇਸ ਕਰਕੇ ਕਿ ਇਹਨਾਂ ਨੇ ਇਹ ਅਵਸਰ ਬਖਸ਼ਿਆ ਕਿ ਤੁਸਾਂ ਗੁਰੂ ਕੀਆਂ ਸੰਗਤਾਂ ਦੇ ਜੋੜੇ ਝਾੜ ਸਕੇ। ਮੇਰੀ ਮੁਰਾਦ ਸਿੰਘ ਸਾਹਿਬ, ਗਿਆਨੀ ਹਰਨਾਮ ਸਿੰਘ ਜੀ ਬੰਗਲਾ ਸਾਹਿਬ ਤੋਂ, ਜਿਨ੍ਹਾਂ ਦੇ ਉੱਤੇ ਸਤਿਗੁਰਾਂ ਦੀ ਸੱਚਮੁੱਚ ਬੜੀ ਬਖਸ਼ਿਸ਼ ਹੈ। ਮੈਂ ਬਹੁਤ ਘੱਟ ਕਿਸੇ ਬਾਰੇ ਇੱਦਾਂ ਬੋਲਦਾ, ਸਾਰੇ ਸੰਗਤਾਂ ਨੂੰ ਪਤਾ ਇਹ ਗੱਲ, ਪਰ ਸੱਚਮੁੱਚ ਕਈ ਦੀਪਕ ਐਸੇ ਹੁੰਦੇ ਨੇ ਜਿਹੜੇ ਆਪਣੀ ਰੋਸ਼ਨੀ ਆਪ ਹੀ ਖਿਲਾਰਦੇ। ਸੱਚੇ ਪਾਤਸ਼ਾਹ ਦੀ ਇਹਨਾਂ ਦੀ ਇਸ ਤਰ੍ਹਾਂ ਦੀ ਬਖਸ਼ਿਸ਼ ਹੈ ਕਿ ਇਹ ਆਪਣੇ ਆਪ ਵਿੱਚ ਹੀ ਪ੍ਰਕਾਸ਼ ਰੂਪ ਹੋ ਕੇ ਵਿਚਰਦੇ ਨੇ। ਸਤਿਗੁਰੂ ਇਹਨਾਂ ਦੇ ਸਿਰ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਸਦੈਵ ਬਣਾਈ ਰੱਖੇ। ਇਸੇ ਤਰ੍ਹਾਂ ਇਹ ਗੁਰੂ ਪੰਥ ਦੀ ਸੇਵਾ ਕਰਕੇ ਆਪਣਾ ਆਇਆ ਸਫਲ ਕਰਨ ਅਤੇ ਸਾਹਿਬ ਦੇ ਦਰ 'ਤੇ ਪ੍ਰਵਾਨ ਹੋ ਨਿਭਣ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾਦਾ 'ਚ ਕਹਾਂ, ਇੱਥੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਲਾਕਾ ਨਿਵਾਸੀ ਸੰਗਤਾਂ ਦਾ ਵਿਸ਼ੇਸ਼ ਕਰਕੇ ਧੰਨਵਾਦ, ਜਿਨ੍ਹਾਂ ਦੇ ਗ੍ਰਹਿ ਵਿਖੇ ਸਾਨੂੰ ਭਾਈ ਸਾਹਿਬ ਹੋਰਾਂ ਨੇ ਠਹਿਰਾਇਆ। ਬਹੁਤ ਹੀ ਪਿਆਰ ਵਾਲੀ ਆਤਮਾ, ਪਰਿਵਾਰ ਸਾਰਾ ਹੀ ਬੜਾ ਚੰਗਾ, ਜਿਨ੍ਹਾਂ ਦੇ ਉੱਤੇ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ। ਗੁਰੂ ਬਖਸ਼ਿਸ਼ ਕਰੇ, ਇਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।